हेलो स्टूडेंट्स, आज दा टॉपिक है मोड ऑफ प्रोडक्शन, उत्पादन करन दा तरीका। कार्ल मार्क्स दे अकॉर्डिंग मोड ऑफ प्रोडक्शन सोशल डिवेलपमेंट दा बेस है। सोशल डिवेलपमेंट है समाज दा विकास। समाज दा विकास हुंदा है एक पुरानी स्टेज चों नवी स्टेज दे विच जाना। कार्ल मार्क्स दे अकॉर्डिंग सोसाइटी दी पहली स्टेज है प्रीमिटिव कम्यूनिज़म, दूसरी स्लेवरी सिस्टम, तीसरा फैडरलिज़म, चौथा कैपिटलिज़म, पंजवीं है सोशलिज़म। तो इस तरह प्रीमिटिव कम्यूनिज़म तो स्लेवरी सिस्टम, स्लेवरी तो फैडरलिज़म, फैडरलिज़म चो कैपिटलिज़म, तो कैपिटलिज़म चो सोशलिज़म दे विच पहुँचना सोशल डिवेलपमेंट हुंदा है। इस सोशल डिवेलपमेंट नूं जां पुरानी स्टेज चो नवी स्टेज दे विच पहुँचन नूं कहड़े कहड़े तत् प्रभावित करदे है, इस संबंधी विद्वानों के अलग अलग विचार है। कई विद्वान कहिंदे है कि सोसाइटी का विकास परमात्मा की इच्छा अनुसार होया। कई कहिंदे है जलवायु, मिट्टी, खनिज इन्हां नाल सोसाइटी का डिवेलपमेंट हुई है। कई विद्वान कहिंदे है सोशल डिवेलपमेंट व्यक्तियां, राजियां ते सेनापतियां की इच्छा अनुसार होया, पर यह सारे विचार अनसाइंटिफिक है। समाज के विकास का साइंटिफिक तरीका मार्क्स ने दस्या है। मार्क्स के अनुसार मटीरियल गूड्स का उत्पादन ही किसी समाज के विकास का आधार है। समाज का विकास मटीरियल गूड्स के उत्पादन करके होया। लोगों को प्राइमरी गूड्स अपनियां लोड़ां पूरियां करन वास्ते, जिंदा रहन वास्ते चाहीदियां, इस करके वो फूड ग्रेन्स, क्लॉथ्स, शूज, हाउसिस इन्हां वस्तुओं का उत्पादन करते हैं। मटीरियल गूड्स का उत्पादन लेबर द्वारा किया जाता है। लेबर द्वारा ऑब्जेक्ट्स ऑफ लेबर ते मीनस ऑफ लेबर की सहायता नाल वस्तुओं का उत्पादन किया जाता है। ऑब्जेक्ट्स ऑफ लेबर के विच दो साधन होंदे है, नैचुरल सोर्सिस ते रॉ मटीरियल। नैचुरल सोर्सिस ते रॉ मटीरियल। दूजा हैगा मीनस ऑफ लेबर। मीनस ऑफ लेबर के विच टूल्स होंदे है, जिवें मशीनां वगैरह इहदे च पाईआं जांदियां। लेबर ट्रीज के उत्ते मशीनों की सहायता नाल काम करता है, तो फर्नीचर का उत्पादन करता है। इत्थे लेबर लेबर फोर्स है, ट्रीज हैगे जिहड़े ऑब्जेक्ट्स ऑफ लेबर है, तो मशीनस है जिहड़ियां वो मीनस ऑफ लेबर है। ऑब्जेक्ट्स ऑफ लेबर के उत्ते मशीन मीनस ऑफ लेबर नूं प्रयोग करके लेबर द्वारा फर्नीचर का उत्पादन किया जाता, वस्तुओं का उत्पादन किया जाता है। कार्ल मार्क्स के अकॉर्डिंग सोशल डिवेलपमेंट की चाहे कोई भी स्टेज होवे, मोड ऑफ प्रोडक्शन के दो एस्पेक्ट होंदे है, एक प्रोडक्टिव फोर्सिस, दूजा रिलेशन ऑफ प्रोडक्शन। उत्पादन साधन ते अपने उत्पादन अनुभव ते स्किल नाल संपन्न लोगों नूं प्रोडक्टिव फोर्सिस कहा जाता है। लोगों की इकनोमिक रिलेशन नूं रिलेशन ऑफ प्रोडक्शन कहा जाता है। ये इकनोमिक रिलेशन है जिहड़े ए वैल्थ नाल जां रिसोर्सिस दी ओनरशिप नाल संबंधित हुंदे है। ये दोनों तरह के संबंध हो सकते हैं, वधिया भी ते ना वधिया भी। कैपिटलिज्म दे विच एक्सप्लाइटेशन वाले रिलेशन हुंदे है, इहदे च लेबर ते ओनर दे विच कैपिटलिस्ट है जिहड़ा जां ओनर लेबर नूं एक्सप्लाइट करदा है, तां इत्थे संबंध चंगे नहीं हुंदे, रिलेशन वधिया नहीं हुंदे। सोशलिज्म दे विच एक्सप्लाइटेशन फ्री रिलेशन हुंदे है, इत्थे ओनर ते लेबर दे विचाले सहयोग वाले रिलेशन पाए जांदे है। मोड ऑफ प्रोडक्शन दे विच प्रोडक्टिव फोर्सिस ते रिलेशन ऑफ प्रोडक्शन नूं शामिल किया जाता है। प्रोडक्टिव फोर्सिस दे विच मीनस ऑफ प्रोडक्शन ते लेबर फोर्स हुंदा है। रिलेशन ऑफ प्रोडक्शन दे विच ओनरशिप ऑफ मीनस ऑफ प्रोडक्शन, मीनस ऑफ प्रोडक्शन की ओनरशिप किहदे कोल है, प्राइवेट सैक्टर कोल है जां पब्लिक सैक्टर कोल है, इस नूं इहदे च स्टडी किया जाता है। दूजा रिलेशन बिटवीन क्लासिस इन प्रोडक्शन, उत्पादन दे विच जिहड़े वर्ग लगे हुए है उन्हां दे किहो जिहा रिलेशन है, लेबर ते ओनर दे विच किहो जिहा रिलेशन है। जिवें कैपिटलिज़म दे विच लेबर ते ओनर दे विच वधिया रिलेशन नहीं हुंदे, सोशलिज़म दे विच लेबर ते ओनर च वधिया रिलेशन पाए जांदे है। फॉर्म ऑफ डिस्ट्रीब्यूशन ऑफ मटीरियल वैल्थ, मटीरियल वैल्थ का डिस्ट्रीब्यूशन भी रिलेशन ऑफ प्रोडक्शन नूं प्रभावित करदा है। वैल्थ का डिस्ट्रीब्यूशन इक्वल है जां अनइक्वल है, यह भी रिलेशन ऑफ प्रोडक्शन नूं प्रभावित करदा है। जे अनइक्वल डिस्ट्रीब्यूशन है तां इकनोमिक रिलेशन वधिया नहीं हुंदे, जे वैल्थ का डिस्ट्रीब्यूशन इक्वल है तो इकोनॉमिक रिलेशन वधिया वधिया होंदी है। प्रोडक्टिव फोर्सिस ते रिलेशन ऑफ प्रोडक्शन मिलके मोड ऑफ प्रोडक्शन का निर्माण करते हैं। मटीरियल गूड्स के उत्पादन संबंधी उत्पादन च तीन चीज़ा पाई जा, तीन गल्लां पाई जा। एक हुंदा लेबर,
ਓਬਜੈਕਟਸ ਆਫ ਲੇਬਰ ਅਤੇ ਮੀਨਸ ਆਫ ਲੇਬਰ। ਮਟੀਰੀਅਲ ਗੁਡਸ ਨੂੰ ਪ੍ਰਾਪਤ ਕਰਨ ਵਾਸਤੇ ਲੇਬਰ ਕੀਤਾ ਜਾਂਦਾ ਹੈ, ਮਿਹਨਤ ਕੀਤੀ ਜਾਂਦੀ ਹੈ, ਲੇਬਰ ਮਿਹਨਤ ਕਰਦਾ ਅਤੇ ਵਸਤੂਆਂ ਨੂੰ ਉਤਪਾਦਿਤ ਕਰਦਾ। ਉਤਪਾਦਨ ਹਮੇਸ਼ਾ ਸੋਸ਼ਲ ਹੁੰਦਾ, ਸਮਾਜਿਕ ਹੁੰਦਾ ਹੈ। ਸਮਾਜਿਕ ਸੋਸ਼ਲ ਉਤਪਾਦਨ ਹਿਊਮਨ ਲੇਬਰ ਦੁਆਰਾ ਪੂਰਾ ਕੀਤਾ ਜਾਂਦਾ ਹੈ। ਲੇਬਰ ਹਿਊਮਨ ਲਾਈਫ ਦਾ ਆਧਾਰ ਹੈ। ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਮਨੁੱਖ ਵਸਤੂਆਂ ਬਣਾਉਣ ਲਈ ਮਿਹਨਤ ਕਰਦੇ ਆ, ਲੇਬਰ ਕਰਦੇ ਆ, ਮਸ਼ੀਨਾਂ ਬਣਾਉਂਦੇ ਆ, ਖੇਤੀ ਕਰਦੇ ਆ, ਕੱਪੜਾ ਬਣਾਉਂਦੇ ਆ, ਕੱਪੜਾ ਬਣਾਉਣ ਲਈ ਕਪਾਹ ਉਗਾਉਂਦੇ ਆ। ਲੇਬਰ ਫੋਰਸ 'ਚ ਲੇਬਰ ਆਪਣੀ ਲੇਬਰ ਫੋਰਸ ਖਰਚ ਕਰਦੇ ਆ, ਫਿਜ਼ੀਕਲ ਅਤੇ ਮੈਂਟਲ ਐਨਰਜੀ ਲਾਉਂਦੇ ਆ। ਅੱਗੇ ਆ ਓਬਜੈਕਟਸ ਆਫ ਲੇਬਰ। ਓਬਜੈਕਟਸ ਆਫ ਲੇਬਰ ਵੀ ਦੋ ਪ੍ਰਕਾਰ ਦੀ ਹੁੰਦੀ ਹੈ, ਨੈਚੁਰਲ ਓਬਜੈਕਟਸ ਅਤੇ ਰਾ ਮਟੀਰੀਅਲਸ। ਨੈਚੁਰਲ ਓਬਜੈਕਟਸ ਦੇ ਵਿੱਚ ਟ੍ਰੀ, ਵਾਟਰ, ਮਿਨਰਲ ਇਹਨਾਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਇਹਨਾਂ ਨੂੰ ਪ੍ਰਾਇਮਰੀ ਲੇਬਰ ਇਨਪੁੱਟ ਲੇਬਰ ਓਬਜੈਕਟਸ ਵੀ ਕਿਹਾ ਜਾਂਦਾ ਹੈ। ਇਹ ਨੇਚਰ ਤੋਂ ਪ੍ਰਾਪਤ ਹੁੰਦੇ ਆ। ਦੂਜਾ ਰਾ ਮਟੀਰੀਅਲ। ਹਾਂਜੀ, ਦੂਜੇ ਹੈਗੇ ਆ ਰਾ ਮਟੀਰੀਅਲ। ਆ ਜਿਹੜੇ ਨੈਚੁਰਲ ਓਬਜੈਕਟਸ ਹੈ ਇਹਨਾਂ ਨੂੰ ਪ੍ਰਾਇਮਰੀ ਲੇਬਰ ਓਬਜੈਕਟਸ ਕਿਹਾ ਜਾਂਦਾ ਹੈ। ਜਦ ਮਨੁੱਖ ਇਹਨਾਂ 'ਤੇ ਆਪਣਾ ਲੇਬਰ ਲਗਾ ਕੇ ਇਹਨਾਂ ਨੂੰ ਪ੍ਰੋਡਕਟ ਦੇ ਵਿੱਚ ਬਦਲ ਦਿੰਦਾ, ਜਿਵੇਂ ਦਰੱਖਤਾਂ ਤੋਂ ਫਰਨੀਚਰ ਬਣਾ ਦਿੰਦਾ, ਲੈਂਡ ਦੇ ਵਿੱਚੋਂ ਕਣਕ ਪੈਦਾ ਕਰ ਦਿੰਦਾ। ਰਾ ਮਟੀਰੀਅਲਸ, ਰਾ ਮਟੀਰੀਅਲਸ ਉਹ ਓਬਜੈਕਟ ਹੁੰਦੇ ਆ ਜਿਨ੍ਹਾਂ 'ਤੇ ਲੇਬਰ ਲੱਗ ਚੁੱਕਿਆ ਹੁੰਦਾ। ਇਹਨਾਂ ਦਾ ਅੱਗੇ ਹੋਰ ਪ੍ਰਯੋਗ ਕੀਤਾ ਜਾਂਦਾ, ਜਿਵੇਂ ਕੱਪੜੇ ਦੇ ਕਾਰਖਾਨੇ 'ਚ ਸੂਤ ਕੱਚਾ ਮਾਲ ਹੈ ਜਾਂ ਥਰੈਡ ਰਾ ਮਟੀਰੀਅਲ ਹੈ। ਕੋਟਨ ਇੰਡਸਟਰੀ ਦੇ ਵਿੱਚ ਥਰੈਡ ਰਾ ਮਟੀਰੀਅਲ ਹੈ। ਇਹਨਾਂ ਦੇ ਇਹਦੇ ਨਾਲ ਵੀ ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ। ਅੱਗੋਂ ਹੈ ਮੀਨਸ ਆਫ ਲੇਬਰ। ਮੀਨਸ ਆਫ ਲੇਬਰ, ਮੀਨਸ ਆਫ ਲੇਬਰ ਤੋਂ ਬਿਨਾਂ ਪ੍ਰੋਡਕਸ਼ਨ ਪ੍ਰੋਸੈਸ ਨਹੀਂ ਚੱਲ ਸਕਦੀ। ਮੀਨਸ ਆਫ ਲੇਬਰ ਉਹ ਸਾਧਨ ਹੈ ਜਿਹੜਿਆਂ ਨਾਲ ਓਬਜੈਕਟਸ ਆਫ ਲੇਬਰ 'ਤੇ ਕੰਮ ਕਰਕੇ ਉਤਪਾਦਨ ਕੀਤਾ ਜਾਂਦਾ। ਮੀਨਸ ਆਫ ਲੇਬਰ ਉਹ ਫਿਜ਼ੀਕਲ ਇਨਪੁੱਟਸ ਹੈ ਜਿਨ੍ਹਾਂ ਦੀ ਸਹਾਇਤਾ ਨਾਲ ਮਨੁੱਖ ਨੈਚੁਰਲ ਓਬਜੈਕਟਸ ਅਤੇ ਰਾ ਮਟੀਰੀਅਲ ਦਾ ਪ੍ਰਯੋਗ ਕਰਕੇ ਉਤਪਾਦਨ ਕਰਦਾ। ਮੀਨਸ ਆਫ ਲੇਬਰ 'ਚ ਇਹ ਚੀਜ਼ਾਂ ਸ਼ਾਮਿਲ ਹੁੰਦੀਆਂ, ਜਿਵੇਂ ਇੰਸਟਰੂਮੈਂਟ ਆਫ ਲੇਬਰ। ਇਹਦੇ ਵਿੱਚ ਮਸ਼ੀਨਸ ਅਤੇ ਫਿਊਲ ਨੂੰ ਸ਼ਾਮਿਲ ਕੀਤਾ ਜਾਂਦਾ। ਮਸ਼ੀਨਸ ਅਤੇ ਫਿਊਲ ਨੂੰ ਸ਼ਾਮਿਲ ਕੀਤਾ ਜਾਂਦਾ, ਇਹਨਾਂ ਨੂੰ ਇੰਸਟਰੂਮੈਂਟ ਆਫ ਲੇਬਰ ਕਿਹਾ ਜਾਂਦਾ। ਮਾਰਕਸ ਨੇ ਇੰਸਟਰੂਮੈਂਟ ਆਫ ਲੇਬਰ ਨੂੰ ਬੋਨਸ ਅਤੇ ਮਸਲਸ ਕਿਹਾ, ਪ੍ਰੋਡਕਸ਼ਨ ਦੇ ਬੋਨਸ ਅਤੇ ਮਸਲਸ ਕਿਹਾ ਨੇ। ਦੂਜੀ ਮੀਨਸ ਆਫ ਲੇਬਰ ਦੇ ਵਿੱਚ ਦੂਜੀ ਚੀਜ਼ ਹੈ ਲੈਂਡ ਅਤੇ ਬਿਲਡਿੰਗ, ਤੀਜਾ ਟਰਾਂਸਪੋਰਟ ਅਤੇ ਕਮਿਊਨੀਕੇਸ਼ਨ, ਚੌਥਾ ਸਕਿਉਰਿਟੀ ਇਨਪੁੱਟਸ, ਸੁਰੱਖਿਆ ਸੰਬੰਧੀ ਸਾਧਨ ਜਿਵੇਂ ਗੈਸ ਟੈਂਕੀਆਂ ਵਗੈਰਾ, ਇਹਨਾਂ ਨੂੰ ਵੀ ਸ਼ਾਮਿਲ ਕੀਤਾ ਜਾਂਦਾ ਹੈਗਾ। ਇਹਨਾਂ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਦੇ ਕਾਰਨ ਇਹਨਾਂ ਨੂੰ ਉਤਪਾਦਨ 'ਚ ਪ੍ਰਯੋਗ ਕੀਤਾ ਜਾਂਦਾ ਅਤੇ ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ। ਮਾਰਕਸ ਦੇ ਅਕੋਰਡਿੰਗ ਲੇਬਰ ਮੀਨਸ ਆਫ ਪ੍ਰੋਡਕਸ਼ਨ ਦੀ ਸਹਾਇਤਾ ਨਾਲ ਓਬਜੈਕਟਸ ਆਫ ਲੇਬਰ 'ਤੇ ਕੰਮ ਕਰਕੇ ਉਤਪਾਦਨ ਕਰਦਾ। ਜਿਵੇਂ ਇੱਕ ਕਿਸਾਨ ਇੱਕ ਫਾਰਮਰ ਹਲ ਦਾ ਪ੍ਰਯੋਗ ਕਰਦਾ, ਹਲ ਦੀ ਸਹਾਇਤਾ ਨਾਲ ਲੈਂਡ ਦੇ ਉੱਤੇ ਹਲ ਦੀ ਸਹਾਇਤਾ ਨਾਲ ਫੂਡ ਗ੍ਰੇਨਸ ਨੂੰ ਉਤਪਾਦਿਤ ਕਰਦਾ। ਇੱਥੇ ਹਲ ਹੈ ਜਿਹੜਾ, ਇਹ ਹੈ ਮੀਨਸ ਆਫ ਲੇਬਰ, ਲੈਂਡ ਹੈ ਓਬਜੈਕਟਸ ਆਫ ਲੇਬਰ, ਅਤੇ ਫਾਰਮਰ ਹੈ ਲੇਬਰ ਜਾਂ ਲੇਬਰ ਫੋਰਸ। ਲੇਬਰ ਦੁਆਰਾ ਹਲ ਚਲਾ ਕੇ ਲੈਂਡ ਦੇ ਉੱਤੇ ਹਲ ਚਲਾ ਕੇ ਫੂਡ ਗ੍ਰੇਨਸ ਦਾ ਉਤਪਾਦਨ ਕੀਤਾ ਜਾਂਦਾ। ਇਸ ਤਰ੍ਹਾਂ ਨਾਲ ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ। ਮੀਨਸ ਆਫ ਪ੍ਰੋਡਕਸ਼ਨ ਨੂੰ ਇੰਸਟਰੂਮੈਂਟ ਆਫ ਪ੍ਰੋਡਕਸ਼ਨ ਵੀ ਕਿਹਾ ਜਾਂਦਾ। ਅੱਗੇ ਹੈ ਰਿਲੇਸ਼ਨ ਆਫ ਪ੍ਰੋਡਕਸ਼ਨ। ਮੋਡ ਆਫ ਪ੍ਰੋਡਕਸ਼ਨ ਦਾ ਦੂਜਾ ਫੈਕਟਰ ਹੈ ਰਿਲੇਸ਼ਨ ਆਫ ਪ੍ਰੋਡਕਸ਼ਨ। ਹਿਊਮਨ ਇੱਕ ਸੋਸ਼ਲ ਐਨੀਮਲ ਹੈ, ਸਮਾਜ ਦੇ ਲੋਕਾਂ ਨਾਲ ਮਿਲ ਕੇ ਇਕਨੋਮਿਕ ਐਕਟੀਵਿਟੀਜ਼ ਕਰਦਾ। ਉਤਪਾਦਨ ਸਮਾਜਿਕ ਹੁੰਦਾ, ਇਕੱਲਾ ਵਿਅਕਤੀ ਉਤਪਾਦਨ ਨਹੀਂ ਕਰ ਸਕਦਾ, ਸਾਰੇ ਮਿਲ ਕੇ ਉਤਪਾਦਨ ਕਰਦੇ ਆ। ਜਦੋਂ ਮਿਲ ਕੇ ਉਤਪਾਦਨ ਕਰਦੇ ਆ ਤਾਂ ਇਸ ਦੌਰਾਨ ਉਹਦੇ ਹੋਰ ਵਿਅਕਤੀਆਂ ਦੇ ਨਾਲ ਇਨਡਾਇਰੈਕਟ ਰਿਲੇਸ਼ਨ ਸਥਾਪਿਤ ਹੋ ਜਾਂਦੇ ਆ। ਇਹ ਰਿਲੇਸ਼ਨ ਦੋ ਤਰ੍ਹਾਂ ਦੇ ਹੁੰਦੇ ਆ, ਟੈਕਨੀਕਲ ਅਤੇ ਇਕਨੋਮਿਕ ਰਿਲੇਸ਼ਨ। ਟੈਕਨੀਕਲ ਰਿਲੇਸ਼ਨ ਹੁੰਦੇ ਆ, ਜਿਵੇਂ ਇੱਕ ਫੈਕਟਰੀ ਦੇ ਮੈਨੇਜਰ, ਇੰਜੀਨੀਅਰ, ਫੋਰਮੈਨ, ਕਲਰਕ, ਕੈਸ਼ੀਅਰ ਅਤੇ ਲੇਬਰ ਦੇ ਰਿਲੇਸ਼ਨ।
ਇਹਨਾਂ ਟੈਕਨੀਕਲ ਰਿਲੇਸ਼ਨਸ ਨੂੰ ਪੋਲੀਟੀਕਲ ਇਕਨੋਮੀ ਦੇ ਵਿੱਚ ਨਹੀਂ ਪੜ੍ਹਿਆ ਜਾਂਦਾ। ਦੂਜੇ ਇਕਨੋਮਿਕ ਰਿਲੇਸ਼ਨ, ਰਿਲੇਸ਼ਨ ਆਫ ਪ੍ਰੋਡਕਸ਼ਨ ਦੇ ਵਿੱਚ ਜਾਂ ਰਿਲੇਸ਼ਨ ਆਫ ਪ੍ਰੋਡਕਸ਼ਨ ਦੇ ਨਾਲ ਇਕਨੋਮਿਕ ਰਿਲੇਸ਼ਨ ਰਿਲੇਟਡ ਹੈਗੀ ਹੈ। ਇਹ ਇਕਨੋਮਿਕ ਰਿਲੇਸ਼ਨ ਮਟੀਰੀਅਲ ਵੈਲਥ ਨਾਲ ਸੰਬੰਧਿਤ ਹੁੰਦੇ ਹੈ। ਇਹ ਜਦੋਂ ਹੀ ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ ਹੈ, ਇਹ ਔਰ ਇਕਨੋਮਿਕ ਰਿਲੇਸ਼ਨ ਉਹ ਰਿਲੇਸ਼ਨ ਹੁੰਦੇ ਹੈ ਜਿਹੜੇ ਮਟੀਰੀਅਲ ਵੈਲਥ ਦੇ ਪ੍ਰੋਡਕਸ਼ਨ, ਐਕਸਚੇਂਜ, ਡਿਸਟ੍ਰੀਬਿਊਸ਼ਨ ਅਤੇ ਕੰਜਮਸ਼ਨ ਦੀ ਪ੍ਰੋਸੈਸ 'ਚ ਸਥਾਪਿਤ ਹੋ ਜਾਂਦੇ ਹੈ। ਜਿਵੇਂ ਕੈਪੀਟਲਿਸਟ ਦਾ ਲੇਬਰ ਨਾਲ ਰਿਲੇਸ਼ਨ, ਲੈਂਡ ਓਨਰ ਦਾ ਫਾਰਮਰ ਨਾਲ, ਸ਼ੋਪਕੀਪਰ ਦਾ ਕਸਟਮਰ ਦੇ ਨਾਲ ਰਿਲੇਸ਼ਨ ਸਥਾਪਿਤ ਹੁੰਦਾ ਹੈ। ਇਹਨਾਂ ਨੂੰ ਇਕਨੋਮਿਕ ਰਿਲੇਸ਼ਨ ਕਿਹਾ ਜਾਂਦਾ ਹੈ। ਇਕਨੋਮਿਕ ਰਿਲੇਸ਼ਨ ਹੀ ਪ੍ਰੋਡਕਸ਼ਨ ਰਿਲੇਸ਼ਨ ਹੁੰਦੇ ਹੈ। ਮੋਡ ਆਫ ਪ੍ਰੋਡਕਸ਼ਨ ਦੇ ਵਿੱਚ ਪ੍ਰੋਡਕਟਿਵ ਫੋਰਸਿਸ ਅਤੇ ਰਿਲੇਸ਼ਨ ਆਫ ਪ੍ਰੋਡਕਸ਼ਨ ਮਿਲ ਕੇ ਪ੍ਰੋਡਕਟਿਵ ਫੋਰਸਿਸ ਅਤੇ ਰਿਲੇਸ਼ਨ ਆਫ ਪ੍ਰੋਡਕਸ਼ਨ ਮਿਲ ਕੇ ਮੋਡ ਆਫ ਪ੍ਰੋਡਕਸ਼ਨ ਦਾ ਨਿਰਮਾਣ ਕਰਦੀ ਹੈ। ਥੈਂਕ ਯੂ ਸਟੂਡੈਂਟਸ।